bright. It's hard to breathe, but that's alright. Hush. ਮੋਡੀਫਾਈਡ ਗੁਰੂ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਆ ਗਿਆ। ਅੱਜ ਦੀ ਵੀਡੀਓ ਦੇ ਵਿੱਚ ਬਜਾਜ ਚੇਤਕ ਆ ਅਤੇ ਆਪਣੀ ਜਿਹੜਾ ਸਕੂਟਰ ਹੈ ਉਹਦੇ ਕਲਰ ਦੇ ਹਿਸਾਬ ਨਾਲ ਦੇਖੀਏ ਤਾਂ ਬਹੁਤ ਹੀ ਕੰਡੀਸ਼ਨ ਵਧੀਆ ਮਿਲੀ ਆ ਭਾਈ ਨੂੰ। ਅਤੇ ਭਾਈ ਦਾ ਉੱਦਾਂ ਵੀ ਰੀਸਟੋਰਿੰਗ ਦਾ ਮਤਲਬ ਕੰਮ ਆ। ਅਤੇ ਜੇ ਤੁਸੀਂ ਵੀ ਮਤਲਬ ਕੋਈ ਸਕੂਟਰ ਵਗੈਰਾ ਔਡਰ ਕਰਨਾ ਹੋਵੇ ਤਾਂ ਬਾਈ ਨੂੰ ਕਰ ਸਕਦੇ ਹਾਂ ਕੰਟੈਕਟ। ਮੈਂ ਇੰਸਟਾਗ੍ਰਾਮ ਆਈ ਡੀ 'ਤੇ ਸਟੋਰੀ ਵੀ ਪਾਈ ਹੋਈ ਹੈ ਮੈਨਸ਼ਨ ਕਰਕੇ ਭਰਾ ਨੂੰ, ਅਤੇ ਉੱਦਾਂ ਵੀ ਮੈਂ ਇੰਸਟਾਗ੍ਰਾਮ ਆਈ ਡੀ ਡਿਸਕ੍ਰਿਪਸ਼ਨ 'ਚ ਦੇ ਦੂੰਗਾ। ਅਤੇ ਬਾਕੀ ਹੁਣ ਮੈਂ ਤੁਹਾਨੂੰ ਥੱਲੋਂ ਦਿਖਾ ਦਿੰਦਾ ਕੀ ਕੰਡੀਸ਼ਨ ਹੈ। ਕਲਰ ਤਾਂ ਬਹੁਤ ਵਧੀਆ ਆ। ਸਲੈਂਸਰ ਵਗੈਰਾ ਦਿਖਾਉਂਦੇ ਜਿਹੜੇ ਢੋਲਕੀ ਓਰੀਜਨਲ ਹੀ ਲੱਗੀ ਹੋਈ ਆ। ਬਾਕੀ ਕੰਡੀਸ਼ਨ ਤੁਸੀਂ ਦੇਖ ਕੇ ਦੱਸਿਓ ਕਿੱਦਾਂ ਦੀ ਲੱਗੀ, ਕਮੈਂਟ ਕਰ ਦਿਓ। ਅਤੇ ਬਾਕੀ ਇਹ ਬਾਈ ਨੇ ਜਿੱਦਾਂ ਕਿ ਮੈਨੂੰ ਦੱਸਿਆ ਇਹ ਬਗੈਰ RC ਤੋਂ ਸਕੂਟਰ ਆ। RC ਵਾਲੇ ਵੀ ਹੁੰਦੇ ਆ ਕਈ, ਅਤੇ ਕਵਾੜ 'ਚੋਂ ਲੈਂਦੇ ਆ ਬਾਈ ਅਤੇ ਬਾਅਦ 'ਚੋਂ ਤਿਆਰ ਕਰਕੇ ਅੱਗੇ ਵੇਚਦੇ ਆ। ਤੁਸੀਂ ਵੀ ਲੈਣਾ ਹੋਵੇ ਤਾਂ ਬਾਈ ਨੂੰ ਜ਼ਰੂਰ ਇੰਸਟਾਗ੍ਰਾਮ ID 'ਤੇ ਮੈਸੇਜ ਕਰਕੇ ਪੁੱਛ ਸਕਦੇ ਆ। ਜੇ ਕਿਸੇ ਨੇ ਮਤਲਬ ਸਮਾਨ ਵੀ ਮੰਗਵਾਉਣਾ ਆ, ਬੁਲੇਟ ਦੀ ਟੈਂਕੀ ਹੋ ਗਈ, ਜਿਹੜੇ ਮਰਜ਼ੀ ਮੋਟਰਸਾਈਕਲ ਦੀ ਟੈਂਕੀ, ਇੱਕ ਵਾਰੀ ਇੰਸਟਾਗ੍ਰਾਮ 'ਤੇ ਪੁੱਛ ਸਕਦੇ ਹਾਂ। ਹੋਰ ਵੀ ਜੇ ਸਮਾਨ ਹੋਵੇ ਸਕੂਟਰ ਦਾ ਕੋਈ ਐਕਸਚੇਂਜ ਕਰਾਉਣਾ ਹੋਵੇ ਜਾਂ ਇਕੱਲਾ ਲੈਣਾ ਹੋਵੇ, ਮਤਲਬ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਪੁੱਛ ਕੇ। ਕਿਉਂਕਿ ਜਦੋਂ ਬਾਈ ਸਮਾਨ ਲੈਣ ਜਾਂਦੇ ਆ, ਮੈਂ ਵੀ ਜਿੱਦਾਂ ਕਿ ਮੈਂ ਪੁੱਛਿਆ ਮਡਗਾਰਡ ਸੀਗਾ ਆਪਣਾ ਚੇਂਜ ਹੋਣ ਵਾਲਾ, ਬਾਈ ਨੂੰ ਮੈਂ ਪੁੱਛਿਆ, ਬਾਈ ਕਹਿੰਦਾ ਕੋਈ ਨਾ ਜ਼ਰੂਰ ਟਰਾਈ ਕਰਾਂਗੇ ਜੇ ਮਿਲਿਆ। ਅਤੇ ਬਾਕੀ ਦੇਖ ਹੀ ਸਕਦੇ ਤੁਸੀਂ ਕਲਰ ਵਧੀਆ ਆ ਪੂਰਾ। RC ਕਰਕੇ ਇਹਦਾ ਥੋੜ੍ਹਾ ਰੇਟ ਡਾਊਨ ਹੋ ਸਕਦਾ, ਬਟ ਬਾਕੀ ਤਾਂ ਦੇਖ ਸਕਦੇ ਤੁਸੀਂ ਫਰਸ਼ ਵਗੈਰਾ ਵੀ ਸਹੀ ਆ। ਇਹ ਜਿਹੜੀ ਮਾੜੀ ਮੋਟੀ ਰਸਟਿੰਗ ਹੈ ਪੇਂਟ ਜੋਬ ਹੋਣੀ ਹੈ ਜਦੋਂ ਉਦੋਂ ਪੂਰਾ ਕੰਪਲੀਟ ਹੋ ਜਾਣਾ ਇਹਨੇ। ਬਾਕੀ ਜਿੱਦਾਂ ਆਪਣੇ ਤੇਲ ਨਿਕਲਦਾ ਆ, ਬਾਈ ਦੇ ਵੀ ਨਿਕਲਦਾ ਆ। ਅਤੇ ਇਹਦੀ ਮੈਂ ਮਾੜੀ ਪ੍ਰੋਬਲਮ ਸੋਲਵ ਕਰਨ ਬਾਰੇ ਸੋਚ ਰਿਹਾ ਸੀਗਾ, ਅਤੇ ਮੈਂ ਮਕੈਨਿਕ ਨੂੰ ਪੁੱਛਿਆ। ਉਹ ਕਹਿੰਦੇ ਸੀਗੇ ਕਿ ਜਦੋਂ ਆਪਾਂ ਫਿਲਟਰ ਸਾਫ਼ ਕਰੀਦਾ ਆਇਲ ਫਿਲਟਰ, ਅਤੇ ਉਹਦੇ ਵਿੱਚ ਜਿਹੜਾ ਬਲੈਕ ਆਇਲ ਜਿਹੜਾ ਉਹਦੇ ਵਿੱਚ ਆਉਂਦਾ ਆ, ਉਹ ਹਰੇਕ ਸਕੂਟਰ ਦੇ ਵਿੱਚ ਹੀ ਆਉਂਦਾ ਆ। ਬਾਕੀ ਮੈਨੂੰ ਨਹੀਂ ਲੱਗਦਾ ਗਾ ਹਰੇਕ 'ਚ ਹੀ ਆਉਂਦਾ ਆ। ਬਾਕੀ ਜਦੋਂ ਆਪਾਂ ਇੰਜਨ ਪੂਰਾ ਸਕੂਟਰ ਨੂੰ ਤਿਆਰ ਕਰਾਉਣਾ, ਇੰਜਨ ਪੂਰਾ ਖੋਲਾਂਗੇ ਅਤੇ ਸੀਲਾਂ ਵਗੈਰਾ ਨਵੀਆਂ ਪਾ ਦੇਵਾਂਗੇ ਤਾਂ ਕਿ ਜੋ ਤੇਲ ਨਾ ਆਵੇ, ਠੀਕ ਹੈ। ਬਾਕੀ ਜੇ ਫੇਰ ਵੀ ਆਊਗਾ ਤਾਂ ਫਿਰ ਤਾਂ ਕੋਈ ਸੋਲਵ ਕਰਨਾ ਹੀ ਪੈਣਾ ਆ, ਕਿਉਂਕਿ ਵਧੀਆ ਗੱਲ ਨਹੀਂ ਗੀ, ਸਕੂਟਰ ਸਾਰਾ ਹੀ ਮਤਲਬ ਖ਼ਰਾਬ ਵੀ ਹੋ ਸਕਦਾ ਆ। ਬਾਕੀ ਪਤਾ ਨਹੀਂ ਬਈ ਪੁਰਾਣੀਆਂ ਚੀਜ਼ਾਂ ਦਾ ਆਪਾਂ ਤਾਂ ਸ਼ੌਂਕ ਨੂੰ ਤਿਆਰ ਕਰਾਉਣ ਲੱਗੇ ਹਾਂ, ਅਤੇ ਬਾਈ ਵੀ ਰੀਸਟੋਰ ਕਰਕੇ ਦੇ ਦੂਗਾ ਤੁਹਾਨੂੰ, ਅਤੇ ਜੇ ਕਿਸੇ ਨੇ ਕਰਾਉਣਾ ਹੋਵੇ। ਅਤੇ ਬਾਕੀ ਦੇਖ ਹੀ ਸਕਦੇ ਆ। ਅਤੇ ਬਾਈ ਜੇ ਵੀਡੀਓ ਦੇਖ ਰਿਹਾ ਹੋਵੇ, ਜੇ ਫਿਊਲ ਟੈਂਕ ਮਿਲ ਜਾਵੇ ਮੈਨੂੰ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਫਿਊਲ ਟੈਂਕ ਵੀ ਚੇਂਜ ਹੋਣ ਵਾਲਾ ਮੇਰੇ, ਜੰਗਾਲ ਵਗੈਰਾ ਲੱਗਾ ਅੰਦਰਲੀ ਸਾਈਡ 'ਤੇ। ਅਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸ ਹੀ ਚੁੱਕਿਆ, ਬਾਈ ਦੀ ਇੰਸਟਾਗ੍ਰਾਮ ID ਡਿਸਕ੍ਰਿਪਸ਼ਨ 'ਚ ਹੈ। ਅਤੇ ਅੱਜ ਦੀ ਵੀਡੀਓ ਨੂੰ ਕਰਦੇ ਐਂਡ। ਸਟਿਲ ਦੈਨ ਕੀਪ ਵਾਚਿੰਗ ਐਂਡ ਬਾਏ ਬਾਏ। ਅਤੇ ਮੈਨੂੰ ਫੋਲੋ ਕਰਨਾ, ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ। ਬਾਈ ਨੂੰ ਫੋਲੋ ਕਰਨਾ ਹੈ, ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ 'ਚ, ਜ਼ਰੂਰ ਜਾ ਕੇ ਫੋਲੋ ਕਰ ਲਿਓ। ਬਾਏ ਬਾਏ।